Hello students, Vaheguru Ji Ka Khalsa, Vaheguru Ji Ki Fateh. Now today I am going to discuss about the lesson number 9, that is light and sound. And as you know that you are looking, we will learn about the pin. In the pin it is shown that we will learn about the luminous and the non-luminous objects, how shadows are formed. Third thing is eclipse. Fourth is sound and the types of sound. Then last one is sound pollution. These topics we are going to read in this chapter. So as I have told you about this chapter that these are the shadows of the animals, and hope so that you have written the names on your book also. And after that, the shadows, you can see this is the shadow of camel, and next is the shadow of cat. Then the third is the shadow of elephant. Then the last one is the shadow of lion. Now we will read the chapter. It is written, what is the first thing that you do when you enter in the dark room? मतलब ਕਿ ਤੁਸੀਂ ਸਭ ਤੋਂ ਪਹਿਲੀ ਚੀਜ਼, ਫਰਸਟ ਥਿੰਗ, ਸਭ ਤੋਂ ਪਹਿਲੀ ਚੀਜ਼ ਕਿਹੜੀ ਕਰਦੇ ਹੋ ਜਦੋਂ ਤੁਸੀਂ ਐਂਟਰ ਕਰਦੇ ਹੋ ਡਾਰਕ ਰੂਮ ਦੇ ਵਿੱਚ? ਸਭ ਤੋਂ ਪਹਿਲਾਂ ਕੀ ਕਰਦੇ ਹੋ? ਯੂ ਸਵਿਚ ਔਨ ਦ ਲਾਈਟ, ਆਫ ਕੋਰਸ, ਮਤਲਬ ਕਿ ਤੁਸੀਂ ਲਾਈਟ ਔਨ ਕਰਦੇ ਹੋ, ਇਹ ਤਾਂ ਹੈ ਹੀ ਆ। ਆਫ ਕੋਰਸ ਮਤਲਬ ਇਹ ਤਾਂ ਹੈ ਆ। ਯੂ ਕੈਨੋਟ ਸੀ ਇਨ ਅ ਡਾਰਕ ਰੂਮ, ਤੁਸੀਂ ਡਾਰਕ ਰੂਮ ਦੇ ਵਿੱਚ ਨਹੀਂ ਦੇਖ ਸਕਦੇ। ਯੂ ਨੀਡ ਲਾਈਟ ਟੂ ਸੀ ਦ ਆਬਜੈਕਟਸ ਅਰਾਊਂਡ ਯੂ, ਤੁਹਾਨੂੰ ਆਪਣੇ ਆਲੇ ਦੁਆਲੇ ਵੇਖਣ ਵਾਸਤੇ ਤੁਹਾਨੂੰ ਲਾਈਟ ਚਾਹੀਦੀ ਆ। ਹਨੇਰੇ ਵਿੱਚ ਜੇ ਤੁਸੀਂ ਆਪਣਾ ਕੰਬਲ ਵੀ ਲੈਣਾ ਚਾਹੋ ਨਾ ਤਾਂ ਤੁਸੀਂ ਤਾਂ ਵੀ ਨਹੀਂ ਲੈ ਸਕਦੇ। ਕਿਉਂਕਿ ਤੁਸੀਂ ਉਸ ਚੀਜ਼ ਨੂੰ ਨਹੀਂ ਦੇਖ ਪਾ ਰਹੇ। ਜਦੋਂ ਤੁਸੀਂ ਲਾਈਟ ਔਨ ਕਰੋਗੇ, ਜਦੋਂ ਤੁਹਾਨੂੰ ਲਾਈਟ ਮਿਲੇਗੀ, ਉਦੋਂ ਹੀ ਤੁਸੀਂ ਉਸ ਚੀਜ਼ ਨੂੰ ਦੇਖ ਸਕਦੇ ਹੋ ਅਤੇ ਉਸ ਚੀਜ਼ ਨੂੰ ਤੁਸੀਂ ਲੈ ਸਕਦੇ ਹੋ। ਨੈਕਸਟ ਇਟ ਇਜ਼ ਦ ਟੋਪਿਕ ਲਾਈਟ। ਮੀਨਸ ਵਾਟ ਇਜ਼ ਲਾਈਟ? ਲਾਈਟ ਇਜ਼ ਅ ਫੋਰਮ ਆਫ ਐਨਰਜੀ। ਲਾਈਟ ਇੱਕ ਤਰ੍ਹਾਂ ਦੀ ਊਰਜਾ ਆ। ਕਿਹੜੀ ਊਰਜਾ ਆ? we are able to see an object when light source falls on an object and is reflected back and falls on our eyes। ਕਹਿੰਦੇ ਲਾਈਟ ਇੱਕ ਤਰ੍ਹਾਂ ਦੀ ਊਰਜਾ ਆ। we are able to see, ਅਸੀਂ ਦੇਖ ਸਕਦੇ ਹਾਂ ਐਨ ਆਬਜੈਕਟ, ਇੱਕ ਆਬਜੈਕਟ ਨੂੰ। ਆਬਜੈਕਟ ਮੀਨਸ ਆਬਜੈਕਟ ਕਿਹੜਾ ਕਹਾਂਗੀ ਮੈਂ ਤੁਹਾਨੂੰ ਕਿ ਆਪਣਾ ਇੱਕ ਟੋਏ ਲੈ ਲਓ, ਠੀਕ ਹੈ, ਐਨੀਥਿੰਗ ਦੈਟ ਯੂ ਕੈਨ ਟੇਕ। ਆਈ ਵਿਲ ਟੇਕ ਦਾ ਹੈਡਫੋਨਸ, ਠੀਕ ਹੈ। ਹੈਡਫੋਨਸ ਮੀਨਸ ਜਿਹੜੇ ਮੈਂ ਯੂਜ਼ ਕਰਦੀ ਹਾਂ, ਆਈ ਹੈਵ ਟੇਕਨ ਦਿਸ ਵਨ, ਠੀਕ ਹੈ। ਦਿਸ ਇਜ਼ ਦਾ ਆਬਜੈਕਟ ਦੈਟ ਆਈ ਹੈਵ ਟੇਕਨ, ਠੀਕ ਹੈ। we are able to see an object when the light from a light source falls on an object। ਮੀਨਸ ਹੁਣ ਦੇਖੋ ਆ ਜਿਹੜਾ ਆਬਜੈਕਟ ਆ, ਇਸ ਆਬਜੈਕਟ ਨੂੰ ਮੈਂ ਤਾਂ ਹੀ ਦੇਖ ਸਕਦੀ ਹਾਂ ਜੇ ਇਹਦੇ ਉੱਤੇ ਲਾਈਟ ਪੈ ਰਹੀ ਆ। ਮੀਨਸ ਸੂਰਜ ਦੀ ਰੋਸ਼ਨੀ ਇਹਦੇ ਉੱਤੇ ਪੈ ਰਹੀ ਆ ਅਤੇ ਮੈਂ ਇਹਨੂੰ ਦੇਖ ਰਹੀ ਹਾਂ, ਠੀਕ ਹੈ। ਜੇ ਸੂਰਜ ਦੀ ਰੋਸ਼ਨੀ ਨਾ ਪੈਂਦੀ ਹੋਵੇ, ਮੀਨਸ ਜੇ ਲਾਈਟ ਨਾ ਪੈਂਦੀ ਹੋਵੇ ਤਾਂ ਫਿਰ ਮੈਂ ਇਹਨੂੰ ਨਹੀਂ ਦੇ ਸਕਦੀ। ਇਹਨੂੰ ਹਨੇਰੇ ਵਿੱਚ ਮੈਂ ਨਹੀਂ ਲੱਭ ਸਕਦੀ। ਇਹਨੂੰ ਤਾਂ ਹੀ ਮੈਂ ਲੱਭ ਸਕਦੀ ਹਾਂ ਜੇ ਇਹ ਮੈਨੂੰ ਰੋਸ਼ਨੀ ਦੇ ਵਿੱਚ ਮਿਲੇਗਾ ਤੇ। ਸੋ ਦੈਟ ਮੀਨਸ ਕਿ ਲਾਈਟ ਸੋਰਸ ਜਦੋਂ ਮਤਲਬ ਕਿ ਇੱਕ ਆਬਜੈਕਟ 'ਤੇ ਪੈਂਦੀ ਆ, ਇਸ ਸਬਜੈਕਟ ਦੇ ਉੱਤੇ ਲਾਈਟ ਪੈ ਰਹੀ ਆ ਐਂਡ ਇਜ਼ ਰਿਫਲੈਕਟਡ ਬੈਕ ਐਂਡ ਫਾਲਸ ਔਨ ਆਰ ਆਈਜ਼। ਹੁਣ ਇਹ 'ਤੇ ਲਾਈਟ ਪੈ ਰਹੀ ਆ, ਇਸ 'ਤੇ ਲਾਈਟ ਪਈ ਹੈ। ਇਹ ਲਾਈਟ ਜਿਹੜੀ ਆ ਉਹ ਮੇਰੀ ਅੱਖਾਂ 'ਤੇ ਜਾ ਕੇ ਮਤਲਬ ਕਿ ਪੈਂਦੀ ਹੈ, ਮੇਰੀਆਂ ਅੱਖਾਂ 'ਤੇ ਵੀ ਲਾਈਟ ਪੈ ਰਹੀ ਹੈ, ਆਬਜੈਕਟ 'ਤੇ ਵੀ ਲਾਈਟ ਪੈ ਰਹੀ ਹੈ। ਸੋ ਵਾਟ ਇਜ਼ ਦੈਟ ਕਿ ਆਈ ਕੈਨ ਸੀ ਦਾ ਆਬਜੈਕਟ, ਮੈਂ ਆਬਜੈਕਟ ਨੂੰ ਦੇਖ ਸਕਦੀ ਹਾਂ। ਨਾਓ ਇਟ ਇਜ਼ ਨੈਕਸਟ ਸੋਰਸ ਆਫ ਲਾਈਟ। ਮੀਨਸ ਲਾਈਟ ਦੇ ਕਿਹੜੇ ਸਰੋਤ ਨੇ ਜਿਨ੍ਹਾਂ ਦੇ ਰਾਹੀਂ ਸਾਨੂੰ ਜਿਹੜੀ ਲਾਈਟ ਆ ਉਹ ਮਿਲਦੀ ਆ। ਐਨੀਥਿੰਗ ਦੈਟ ਕੈਨ ਪ੍ਰੋਡਿਊਸ ਲਾਈਟ ਇਜ਼ ਅ ਸੋਰਸ ਆਫ ਲਾਈਟ। ਜਿਹੜੀ ਵੀ ਚੀਜ਼ ਲਾਈਟ ਪ੍ਰੋਡਿਊਸ ਕਰਦੀ ਆ, ਮੀਨਸ ਲਾਈਟ ਦਿੰਦੀ ਆ, ਉਹ ਕੀ ਆ? ਉਹ ਇੱਕ ਉਹਦਾ ਰੋਸ਼ਨੀ ਦਾ ਸਰੋਤ ਆ। ਮੀਨਸ ਉਹ ਇੱਕ ਸੋਰਸ ਆ ਲਾਈਟ ਦਾ ਕਿ ਇਹਦੇ ਰਾਹੀਂ ਸਾਨੂੰ ਲਾਈਟ ਮਿਲਦੀ ਹੈ। ਮੀਨਸ ਜਿਵੇਂ ਲੈਂਪ ਹੋ ਗਈ, ਟਾਰਚ ਹੋ ਗਈ, ਦੈਨ ਕੈਂਡਲ ਹੋ ਗਈ,
these are the things from where we get the light. Even the sun also, है ना, सूरज भी रोशनी दिंदा है. The sun, stars, fire, candles and bulb are the examples of source of light. ਕਿਹੜੇ ਕਿਹੜੇ ਸਰੋਤ ਨੇ? ਠੀਕ ਹੈ, ਸੂਰਜ, ਤਾਰੇ, ਫਾਇਰ ਮੀਨਸ ਅੱਗ ਤੁਸੀਂ ਦੇਖਦੇ ਹੋ ਕਿ ਅੱਗ ਦੇ ਰਾਹੀਂ ਜਿਹੜਾ ਆ ਤੁਸੀਂ ਰੋਸ਼ਨੀ, ਉਸ ਅੱਗ ਦੀ ਰੋਸ਼ਨੀ ਨਾਲ ਤੁਸੀਂ ਮਤਲਬ ਕਿ ਆਪਣੀ ਚੀਜ਼ਾਂ ਆਲੇ ਦੁਆਲੇ ਫਾਈਂਡ ਆਊਟ ਕਰ ਸਕਦੇ ਹੋ. ਠੀਕ ਹੈ, ਲੱਕੜ ਉਹਦੇ ਵਿੱਚ ਲਗਾ ਸਕਦੇ ਹੋ ਅੱਗ ਚੁੱਲ੍ਹੇ ਦੇ ਵਿੱਚ. ਕੈਂਡਲ, ਮੋਮਬੱਤੀ ਇੱਕ ਜਗ੍ਹਾ ਦੋ ਕਮਰੇ ਦੇ ਵਿੱਚ, ਅਤੇ ਸਾਰੇ ਪਾਸੇ ਰੋਸ਼ਨੀ ਹੋ ਜਾਂਦੀ ਆ, ਹਰ ਇੱਕ ਚੀਜ਼ ਜਿਹੜੀ ਆ ਉਹ ਫਾਈਂਡ ਆਊਟ ਹੋ ਜਾਂਦੀ ਹੈ. ਐਂਡ ਬਲਬ, ਠੀਕ ਹੈ, ਦੈਟ ਯੂ ਆਲ ਨੋ ਆਰ ਦ ਐਗਜ਼ਾਮਪਲਸ ਆਫ ਸੋਰਸ ਆਫ ਲਾਈਟ. ਦ ਸਨ ਇਜ਼ ਅ ਨੈਚੁਰਲ ਸੋਰਸ ਆਫ ਲਾਈਟ, ਮਤਲਬ ਕਿ ਸੂਰਜ ਜਿਹੜਾ ਆ ਉਹ ਇੱਕ ਕੁਦਰਤੀ ਸਰੋਤ ਹੈ ਰੋਸ਼ਨੀ ਦਾ. ਇਟ ਇਜ਼ ਰਿਸਪੋਂਸੀਬਲ ਫॉर ਲਾਈਫ ਔਨ ਦਾ ਅਰਥ. ਇਹ ਕਾਹਦਾ ਜ਼ਿੰਮੇਵਾਰ ਆ? ਇਹ ਧਰਤੀ 'ਤੇ ਜਿਹੜੀ ਜ਼ਿੰਦਗੀ ਜੀ ਰਹੇ ਹਾਂ ਆਪਾਂ, ਉਹਦੇ ਲਈ ਇਹ ਰਿਸਪੋਂਸੀਬਲ ਆ. ਠੀਕ ਹੈ, ਇਹ ਜ਼ਿੰਮੇਵਾਰ ਆ. ਸਾਡੀ ਜ਼ਿੰਦਗੀ ਜਿਹੜੀ ਅਸੀਂ ਜੀ ਰਹੇ ਹਾਂ ਧਰਤੀ ਦੇ ਉੱਤੇ, ਇਹਦੇ ਲਈ ਇਹ ਜ਼ਿੰਮੇਵਾਰ ਹੈ. ਕਿਉਂ? ਕਿਉਂਕਿ ਇਹਦੀ ਰੋਸ਼ਨੀ ਦੇ ਨਾਲ ਹੀ ਜਿਹੜੇ ਪੌਦੇ ਸਾਹ ਲੈਂਦੇ ਆ, ਅਤੇ ਪੌਦੇ ਸਾਹ ਲੈਂਦੇ ਆ. ਆਫਟਰ ਦੈਟ ਵੀ ਟੇਕ ਦਾ ਬ੍ਰੈਥ ਫਰੋਮ ਦ ਪਲਾਂਟਸ. ਠੀਕ ਹੈ, ਪਲਾਂਟਸ ਜਿਹੜੇ ਆਕਸੀਜਨ ਛੱਡਦੇ ਆ ਉਹ ਆਪਾਂ ਲੈਂਦੇ ਆ, ਅਤੇ ਜਿਹੜੀ ਕਾਰਬਨ ਡਾਈਆਕਸਾਈਡ ਆ ਉਹ ਸਾਡੇ ਤੋਂ ਲੈਂਦੇ ਆ. ਅਤੇ ਉਹ ਤਾਂ ਹੀ ਜੀਣਗੇ ਜੇ ਉਹਨਾਂ ਨੂੰ ਰੋਸ਼ਨੀ ਮਿਲੇਗੀ. ਰੋਸ਼ਨੀ ਕਿਹਦੀ ਮਿਲੇਗੀ? ਸੂਰਜ ਦੀ. ਸੂਰਜ ਦੀ ਹੈਲਪ ਦੇ ਨਾਲ ਉਹ ਵੱਡੇ ਹੁੰਦੇ ਆ, ਉੱਗਦੇ ਆ, ਅਤੇ ਫਿਰ ਸਾਨੂੰ ਉਹ ਆਕਸੀਜਨ ਪ੍ਰੋਡਿਊਸ ਕਰਦੇ ਆ. ਸੋ ਨੈਕਸਟ ਇਜ਼ torches, lamps, tube lights and candles are artificial or man-made source of light. These help us to see in the dark. ਮਤਲਬ ਕਿ ਟਾਰਚਿਸ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਆ ਜਿਹੜੀ ਟਾਰਚ ਹੈ, ਕੈਂਡਲ ਆ, ਲੈਂਪ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਕਿਹਨੇ ਬਣਾਈਆਂ ਨੇ? ਇਨਸਾਨ ਨੇ. ਠੀਕ ਹੈ, ਜਿਹੜੀਆਂ ਇਨਸਾਨ ਨੇ ਬਣਾਈਆਂ ਨੇ ਉਹਨਾਂ ਨੂੰ ਕਹਿੰਦੇ ਨੇ ਆਰਟੀਫਿਸ਼ੀਅਲ ਲਾਈਟ. ਆਰਟੀਫਿਸ਼ੀਅਲ ਮਤਲਬ ਕਿ ਅਸੀਂ ਬਣਾਈ ਹੈ ਅਤੇ ਉਹ ਆਰਟੀਫਿਸ਼ੀਅਲ ਹੋਈ. ਜਿਹੜਾ ਕੁਦਰਤੀ ਮਿਲ ਰਹੀ ਆ ਉਹਨੂੰ ਨੈਚੁਰਲ ਬੋਲਦੇ ਆ. ਠੀਕ ਹੈ, ਇਹ ਸਾਨੂੰ ਕੁਦਰਤੀ ਸਰੋਤ ਆ ਲਾਈਟ ਦਾ, ਸੋਰੀ, ਇਹ ਆਰਟੀਫਿਸ਼ੀਅਲ ਸਰੋਤ ਆ ਲਾਈਟ ਦਾ, ਜਿਹਦੇ ਨਾਲ ਆਪਾਂ ਦੇਖ ਸਕਦੇ ਹਾਂ ਚੀਜ਼ਾਂ ਨੂੰ. ਟਿਊਬਲਾਈਟਸ ਆਪਾਂ ਜਗਾਉਂਦੇ ਹਾਂ, ਬਲਬਸ ਜਗਾਉਂਦੇ ਹਾਂ ਕਿਚਨ ਦੇ ਵਿੱਚ, ਰੂਮਸ ਦੇ ਵਿੱਚ. ਠੀਕ ਹੈ, ਹੁਣ ਆਪਾਂ ਡਾਰਕ ਰੂਮ ਦੇ ਵਿੱਚ ਜਾਵਾਂਗੇ ਅਤੇ ਆਪਾਂ ਟਿਊਬਲਾਈਟ ਜਗਾਵਾਂਗੇ, ਉੱਥੇ ਹੁਣ ਸੂਰਜ ਦੀ ਰੋਸ਼ਨੀ ਨਹੀਂ ਪੈ ਰਹੀ, ਹੈ ਨਾ. ਸੋ ਇਸ ਕਰਕੇ ਕੀ ਹੈ ਕਿ ਇਹ ਆਰਟੀਫਿਸ਼ੀਅਲ ਜਿਹੜੀਆਂ ਲਾਈਟਸ ਨੇ ਸਾਨੂੰ ਮਿਲਦੀਆਂ ਪਈਆਂ ਨੇ ਉਹ ਮੈਨ ਮੇਡ ਨੇ, ਮਤਲਬ ਕਿ ਮੈਨ ਨੇ ਬਣਾਈਆਂ ਨੇ. ਦੀਸ ਹੈਲਪ ਅਸ ਟੂ ਸੀ ਇਨ ਦਾ ਡਾਰਕ, ਮਤਲਬ ਕਿ ਸਾਨੂੰ ਹਨੇਰੇ ਵਿੱਚ ਲੱਭਦੇ ਆ, ਹਨੇਰੇ ਵਿੱਚ ਸਾਨੂੰ ਹੈਲਪ ਕਰਦੀਆਂ ਨੇ. ਹੁਣ ਜਿਵੇਂ ਤੁਸੀਂ ਬਾਹਰ ਬੈਠੇ ਹੋ ਅਤੇ ਬਾਹਰ 'ਤੇ ਤੁਹਾਨੂੰ ਕੀ ਆ? ਸੂਰਜ ਦੀ ਰੋਸ਼ਨੀ ਮਿਲੇਗੀ. ਸੋ ਵਾਟ ਇਜ਼ ਦੈਟ ਕਿ ਸੂਰਜ ਦੀ ਰੋਸ਼ਨੀ ਦੀ ਹੈਲਪ ਦੇ ਨਾਲ ਤੁਸੀਂ ਬਾਹਰ ਦੇਖ ਸਕਦੇ ਹੋ. ਐਂਡ ਇਨ ਦ ਡਾਰਕ ਵੇਅਰ ਦ ਡਾਰਕ ਰੂਮ ਇਜ਼ ਦੇਅਰ ਯੂ ਵਿਲ ਸੀ ਵਿਦ ਦ ਹੈਲਪ ਆਫ ਦ ਆਰਟੀਫਿਸ਼ੀਅਲ ਥਿੰਗਸ. Next is some objects are called luminous objects because they give off light on their own. Means ਕਿ ਜਿਹੜੇ ਕੁਛ ਕੁ ਆਬਜੈਕਟਸ ਨੇ, ਕੁਛ ਕੁ ਆਬਜੈਕਟਸ ਜਿਹੜੇ ਨੇ ਉਹਨਾਂ ਨੂੰ ਲਿਊਮੀਨਸ ਆਬਜੈਕਟਸ ਕਹਿੰਦੇ ਨੇ. ਲਿਊਮੀਨਸ ਮੀਨਸ ਜਿਹੜੇ ਚਮਕਦੇ ਨੇ. ਚਮਕਦੇ ਆਬਜੈਕਟਸ ਜਿਹੜੇ ਨੇ, ਪਦਾਰਥ ਜਿਹੜੇ ਨੇ, ਉਹਨਾਂ ਨੂੰ ਆਪਾਂ ਤਾਂ ਕਹਿੰਦੇ ਹਾਂ ਲਿਊਮੀਨਸ ਆਬਜੈਕਟਸ, ਚਮਕਦਾਰ ਪਦਾਰਥ ਤਾਂ ਕਹਿੰਦੇ ਹਾਂ ਕਿਉਂਕਿ ਉਹ ਆਪਣੀ ਲਾਈਟ ਦਿੰਦੇ ਨੇ. ਦੇ ਗਿਵ ਆਫ ਲਾਈਟ, ਮਤਲਬ ਕਿ ਉਹ ਲਾਈਟ ਦਿੰਦੇ ਨੇ. ਗਿਵ ਆਫ ਦਾ ਮਤਲਬ ਇਹ ਨਹੀਂ ਹੈ ਕਿ ਬੰਦ ਹੋ ਜਾਂਦਾ, ਆਫ ਦਾ ਮਤਲਬ ਕਿ ਦਿੰਦੇ ਨੇ. ਠੀਕ ਹੈ, ਦੇ ਗਿਵ ਆਫ ਲਾਈਟ ਔਨ ਦੇਅਰ ਓਨ ਮੀਨਸ ਆਪਣੀ ਲਾਈਟ ਉਹ ਆਪਣੇ ਆਪ ਦਿੰਦੇ ਨੇ. ਫੋਰ ਐਗਜ਼ਾਮਪਲ ਦ ਸਨ. ਹੁਣ ਦੇਖੋ ਸਾਨੂੰ ਆਪਾਂ ਲਾਈਟ ਵਾਂਗੂ ਸਵਿਚ ਔਨ ਨਹੀਂ ਕਰਦੇ, ਸਵਿਚ ਆਫ ਨਹੀਂ ਕਰਦੇ. ਠੀਕ ਹੈ, ਸੂਰਜ ਜਿਹੜਾ ਆ ਉਹ ਆਪਣੀ ਰੋਸ਼ਨੀ ਆਪਣੇ ਆਪ ਦਿੰਦਾ ਆ, ਜਿੰਨੀ ਦੇਰ ਤੱਕ ਉਹ ਹੁੰਦਾ ਆ ਉਹ ਆਪਣੀ ਰੋਸ਼ਨੀ ਦਿੰਦਾ ਆ. ਠੀਕ ਹੈ, ਉਸ ਤੋਂ ਬਾਅਦ ਜਿਹੜੀ ਲਾਈਟਨਿੰਗ ਹੈ, ਲਾਈਟਨਿੰਗ ਮੀਨਸ ਵੈਨ ਦ ਰੇਨ ਕਮਸ. ਠੀਕ ਹੈ, ਜਦੋਂ ਰੇਨ ਆਉਂਦੀ ਹੈ ਅਤੇ ਉਹਦੇ ਵਿੱਚ ਇੱਕ ਬਿਜਲੀ ਦੀ ਰੋਸ਼ਨੀ ਜਿਹੜੀ ਆ ਉਹ ਚਮਕਦੀ ਆ. ਠੀਕ ਹੈ, ਬਿਜਲੀ ਚਮਕਦੀ ਆ, ਉਹ ਬਿਜਲੀ ਜਿਹੜੀ ਆ ਉਹਨੂੰ ਵੀ ਆਪਾਂ ਨੈਚੁਰਲ ਸੈਟੇਲਾਈਟ ਕਹਿੰਦੇ ਆ ਕਿਉਂਕਿ ਉਹ ਜਿਹੜੀ ਨੈਚੁਰਲ ਜਿਹੜੀ ਲਾਈਟ ਆ ਉਹ ਸਾਨੂੰ ਕੁਦਰਤੀ ਪਾਸਿਓਂ ਮਿਲਦੀ ਆ. ਸੋ ਨੈਕਸਟ ਇਜ਼ objects such as the earth, a book, a ball and a table are non-luminous objects. Means ਕਿ ਕੁਝ ਕੁ objects ਜਿਹੜੇ ਨੇ ਜਿਵੇਂ ਅਰਥ ਹੋ ਗਈ, ਅਰਥ ਮੀਨਸ ਧਰਤੀ, ਬੁੱਕ ਮੀਨਸ ਕਿਤਾਬ ਜਿਹਦੇ ਤੋਂ ਮੈਂ ਪੜ੍ਹ ਰਹੀ ਹਾਂ, ਬॉल ਗੇਂਦ, ਠੀਕ ਹੈ, ਟੇਬਲ
ਜੇ ਤੇ ਤੁਸੀਂ ਆਪਣਾ ਬੁੱਕ ਜਾਂ ਕਾਪੀ ਰੱਖ ਕੇ ਪੜ੍ਹਦੇ ਹੋ ਉਹ ਸਾਰਾ ਕੁਝ। ਠੀਕ ਹੈ, ਇਹਨਾਂ ਸਾਰੇ ਕਹਿੰਦੇ ਇਹ ਸਾਰੇ ਜਿਹੜੇ ਆਬਜੈਕਟਸ ਨੇ ਇਹ ਨॉन ल्यूमिनस ਆਬਜੈਕਟਸ ਨੇ, ਮੀਨਸ ਇਹ ਚਮਕਦੇ ਨਹੀਂ ਆ। ल्यूमिनस मतलब ਚਮਕਣਾ, ਠੀਕ ਹੈ, नॉन ल्यूमिनस मतलब ਨਹੀਂ ਚਮਕਦੇ। ਬਿਕੋਜ਼ ਦੇ ਹੈਵ ਨੋ ਲਾਈਟ ਆਫ देयर ਓਨ, ਕਿਉਂਕਿ ਇਹਨਾਂ ਦੀ ਆਪਣੀ ਲਾਈਟ ਨਹੀਂ ਹੁੰਦੀ। ਠੀਕ ਹੈ, ਦੇ ਰਿਫਲੈਕਟ ਦ ਲਾਈਟ ਦੈਟ ਫਾਲਸ ਔਨ them। ਇਹ ਜਿਹੜੇ ਆ, ਇਹ ਪਦਾਰਥ ਜਿਹੜੇ ਆ, ਇਹ ਆਬਜੈਕਟਸ ਜਿਹੜੇ ਆ, ਇਹਨਾਂ 'ਤੇ ਜਦੋਂ ਲਾਈਟ ਪੈਂਦੀ ਆ, ਜਦੋਂ ਇਹਨਾਂ 'ਤੇ ਲਾਈਟ ਪੈਂਦੀ ਆ ਫਿਰ ਇਹ ਸਾਨੂੰ ਮਿਲਦੇ ਆ। ਜਿਵੇਂ ਹੁਣ ਸਪੋਜ਼ ਕਰੋ ਆ ਮੰਜੀ ਆ, ਹੈ ਨਾ, ਇਸ ਮੰਜੀ ਦੇ ਉੱਤੇ ਲਾਈਟ ਪੈ ਰਹੀ ਹੈ ਅਤੇ ਸਾਨੂੰ ਇਹ ਮੰਜੀ ਲੱਭ ਰਹੀ ਆ। ਠੀਕ ਹੈ, ਇਸ ਮੰਜੀ 'ਤੇ ਬੱਚਾ ਬੈਠਾ ਹੈ ਅਤੇ ਸਾਨੂੰ ਬੱਚਾ ਲੱਭ ਰਿਹਾ ਆ। ਸੋ ਵਾਟ ਇਜ਼ ਦੈਟ ਮੀਨਸ ਕਿ ਜਦੋਂ ਲਾਈਟ ਕਿਸੇ ਆਬਜੈਕਟ ਦੇ ਉੱਤੇ ਪੈਂਦੀ ਆ ਤੇ ਉਹ ਫਿਰ ਸਾਨੂੰ ਦਿਸਦੀ ਆ। ਦ ਮੂਨ ਇਜ਼ ਨॉन ल्यूमिनस ਆਬਜੈਕਟਸ, ਮੀਨਸ ਜਿਹੜਾ ਮੂਨ ਆ, ਜਿਹੜਾ ਚੰਦਰਮਾ ਆ, ਦੈਟ ਇਜ਼ ਅ नॉन ल्यूमिनस ਆਬਜੈਕਟਸ, ਮੀਨਸ ਉਹਦੀ ਰੋਸ਼ਨੀ ਨਹੀਂ ਹੁੰਦੀ। ਬਿਕੋਜ਼ ਇਟ ਹੈਜ਼ ਨੋ ਲਾਈਟ ਆਫ देयर ਓਨ, ਉਹਦੀ ਆਪਣੀ ਲਾਈਟ ਨਹੀਂ ਹੁੰਦੀ। ਬੱਚੇ ਦਿਸ ਆਈ ਹੈਵ ਟੋਲਡ ਯੂ ਮੈਨੀ ਟਾਈਮਸ ਕਿ ਜਿਹੜਾ ਮੂਨ ਹੁੰਦਾ ਆ ਉਹਦੀ ਆਪਣੀ ਲਾਈਟ ਨਹੀਂ ਹੁੰਦੀ, ਉਹ ਲਾਈਟ ਲੈਂਦਾ ਆ ਸੂਰਜ ਦੀ। ਠੀਕ ਹੈ, ਜਦੋਂ ਸੂਰਜ ਦੀ ਲਾਈਟ ਉਸ 'ਤੇ ਪੈਂਦੀ ਹੈ ਤਾਂ ਫਿਰ ਉਹ ਚਮਕਦਾ ਆ। ਬਟ ਰਿਫਲੈਕਟਸ ਦ ਲਾਈਟ ਆਫ ਦ ਸਨ, ਮੂਨ ਦੀ ਆਪਣੀ ਲਾਈਟ ਨਹੀਂ ਹੁੰਦੀ, ਸੋ ਉਹਦੀ ਲਾਈਟ ਜਿਹੜੀ ਆ ਉਹ ਕਿੱਦਾਂ ਆਉਂਦੀ ਆ, ਉਹ ਰਿਫਲੈਕਟ ਕਰਦਾ ਹੈ ਸਨ ਦੀ ਜਿਹੜੀ ਲਾਈਟ ਆ ਉਹਦੇ ਉੱਤੇ ਰਿਫਲੈਕਟ ਕਰਦੀ ਹੈ, ਦੈਨ ਓਨਲੀ ਵੀ ਸੀ ਦ ਮੂਨ। ਅਦਰਵਾਈਜ਼ ਦ ਮੂਨ ਇਜ਼ ਦ नॉन ल्यूमिनस ਆਬਜੈਕਟ।